ਅੱਜ ਇਹ ਕਹਿਣਾ ਚਾਹਾਂਗਾ ਕਿ ਆਪਣੇ ਬਿੱਟੂ ਸਾਹਿਬ ਨੇ ਸਭ ਤੋਂ ਵੱਡੀ ਗਲਤੀ ਕੀਤੀ ਹੈ, ਆਪਣੀ ਪਾਰਟੀ ਮਾਂ ਬੋਲੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਕੇ ਪੰਜਾਬ ਕੇ ਅੰਦਰ ਮੇਰਾ ਨਾਮ YS ਗਾਂਧੀ ਹੈ। ਭਾਰਤ ਜੋੜੋ ਯਾਤਰੀ ਪਲੱਸ ਭਾਰਤ ਜੋੜੋ ਨਿਆਂ ਯਾਤਰਾ ਜੋ ਯਾਤਰਾ ਮੇਂ ਜਬ ਚੱਲ ਰਹੇ ਥੇ ਪੰਜਾਬ ਮੇਂ ਭਾਰਤ ਜੋੜੋ ਯਾਤਰਾ ਮੇਂ ਜੋ ਰਿਸਪਾਂਸ ਜੋ ਰਾਹੁਲ ਗਾਂਧੀ ਕੇ ਸਾਥ ਔਰ ਰਾਜਾ ਅਮਰਿੰਦਰ ਸਿੰਘ ਰਾਜਾ ਬਡੀਕ ਕੇ ਸਾਥ ਜੋ ਪਬਲਿਕ ਚੱਲ ਰਹੀ ਥੀ ਉਨਕਾ ਜੋ ਸਵਾਗਤ ਕਰ ਰਹਾ ਥਾ ਉਸੀ ਕਾ ਰਿਜ਼ਲਟ ਆਜ ਪੰਜਾਬ ਮੇਂ ਦਿਖਾਈ ਦੇ ਰਹਾ ਹੈ। ਭਾਰਤੀਯ ਜਨਤਾ ਪਾਰਟੀ ਕਾ ਸਫਾਇਆ ਹੋ ਚੁੱਕਾ ਹੈ ਔਰ ਅਮਰਿੰਦਰ ਸਿੰਘ ਰਾਜਾ ਬੇੜੀ ਬੰਪਰ ਮੈਜਾਰਿਟੀ ਸੇ ਲੁਧਿਆਣਾ ਸੀਟ ਸੇ ਜੀਤ ਰਹੇ ਹੈ ਔਰ ਇਸੀ ਤਰ੍ਹਾਂ ਰਾਹੁਲ ਗਾਂਧੀ ਵਾਇਨਾਡ ਸੇ ਬੰਪਰ ਮੈਜਾਰਿਟੀ ਸੇ ਜੀਤ ਰਹੇ ਹੈ ਔਰ ਰਾਹੁਲ ਗਾਂਧੀ ਅਮੇਠੀ ਸੇ ਵੀ ਰਾਹੁਲ ਗਾਂਧੀ ਰਾਏਬਰੇਲੀ ਸੇ ਵੀ ਬੰਪਰ ਮੈਜਾਰਿਟੀ ਸੇ ਜੀਤ ਰਹੇ ਹੈ। ਲੇਕਿਨ ਬਾਤ ਯਹ ਹੈ ਇੰਡੀਆ ਗਠਬੰਧਨ ਜੋ ਉੱਤਰ ਪ੍ਰਦੇਸ਼ ਕਾ ਜੋ ਟੋਟਲੀ 80 ਸੀਟਸ ਮੇਂ ਅਭੀ ਤੋ ਰੁਝਾਨ 50-60 ਕੇ ਉੱਪਰ ਬਤਾ ਰਹਾ ਹੈ ਲੇਕਿਨ ਇਟ ਵਿਲ ਗੋਇੰਗ ਟੂ ਰੀਚ 78 ਕੰਸਟੀਟੁਐਂਸੀਜ਼ ਫਰਮ ਉੱਤਰ ਪ੍ਰਦੇਸ਼। ਅਬ ਆਪ ਕਹਾਂ ਖੜੇ ਹੋ? ਅਬ ਹਮ ਐਗਰੀਕਲਚਰ ਯੂਨੀਵਰਸਿਟੀ ਕੇ ਗੇਟ ਨੰਬਰ 2 ਪੇ ਖੜੇ ਹੈ। ਆਜ ਯਹਾਂ ਪਰ ਕਾਉਂਟਿੰਗ ਵਹਾਂ ਪਰ ਕਾਉਂਟਿੰਗ ਹੋ ਰਹੀ ਹੈ। ਯੇ ਲੁਧਿਆਣਾ ਈਸਟ ਹੈ, ਯਹਾਂ ਲੁਧਿਆਣਾ ਈਸਟ ਸੇ ਬੰਪਰ ਮੈਜਾਰਿਟੀ ਸੇ ਅਮਰਿੰਦਰ ਸਿੰਘ ਰਾਜਾ ਬੇੜਿੰਗ ਜੀਤ ਰਹੇ ਹੈ ਔਰ ਅਭੀ ਫਿਲਹਾਲ ਜਸਟ ਅਪਡੇਟ ਆ ਚੁੱਕਾ ਹੈ 10 ਸੇ ਲੇਕਰ 20,000 ਤੱਕ ਲੀਡਿੰਗ ਪੇ ਹੈ ਅਮਰਿੰਦਰ ਸਿੰਘ ਰਾਜਾ ਬੇੜਿੰਗ। ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ। PAU 2 ਨੰਬਰ ਗੇਟ ਦੇ ਸਾਹਮਣੇ ਢੋਲ ਧਮਾਕਿਆਂ ਦੇ ਨਾਲ ਪੂਰਾ ਕਾਂਗਰਸ ਪਾਰਟੀ ਕਾਂਗਰਸ ਵਰਕਰ ਜਸ਼ਨ ਮਨਾ ਰਹੇ ਨੇ। ਅਮਰਿੰਦਰ ਸਿੰਘ ਰਾਜਾ ਬੜਿੰਗ ਕਾਂਗਰਸ ਦੇ ਪ੍ਰਧਾਨ ਜੋ ਕਿ ਇਸਨੇ ਬਹੁਤ ਹੀ ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ। ਕਲੀਅਰ ਤਾਂ 1 ਜੂਨ ਨੂੰ ਹੀ ਹੋ ਗਿਆ ਸੀਗਾ, ਬਸ ਸਿਰਫ ਐਲਾਨ ਹੋਣਾ ਬਾਕੀ ਹੈ। ਜਿੱਤਾਂ ਦਾ ਸੌਂਕੀ ਮਨਜ਼ੂਰ ਨਾ ਹਾਰਾਂ, ਨਾਮ ਦਾ ਰਾਜਾ ਨਹੀਂ ਦਿਲਾਂ ਦਾ ਰਾਜਾ ਏ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ ਕਿ ਗਿੱਦੜਬਾਹੇ ਤੋਂ ਆ ਕੇ ਕਾਂਗਰਸ ਪ੍ਰਧਾਨ ਗਿੱਦੜਬਾਹੇ 180 ਕਿਲੋਮੀਟਰ ਤੋਂ ਆ ਕੇ ਲੁਧਿਆਣੇ ਦੀ ਸੀਟ ਕੱਢ ਰਹੇ ਨੇ। ਮੇਰਾ ਪਿੰਡ ਏ ਵਾਲੀ ਕਲਾਂ ਯੂਥ ਵਿੰਗ ਹਲਕਾ ਦਾਖਾ ਤੋਂ ਮੈਂ ਸੀਨੀਅਰ ਯੂਥ ਵਿੰਗ ਪ੍ਰੈਜੀਡੈਂਟ ਅੰਮ੍ਰਿਤਪਾਲ ਸਿੰਘ। ਬਹੁਤ ਖੁਸ਼ੀ ਦੀ ਗੱਲ ਹੈ, ਢੋਲ ਧਮਾਕਿਆਂ ਨਾਲ ਤੁਸੀਂ ਦੇਖ ਰਹੇ ਹੋ ਜਸ਼ਨ ਮਨਾ ਰਹੇ ਨੇ PAU ਗੇਟ ਨੰਬਰ 2 ਦੇ ਸਭ ਬਿਲਕੁਲ ਸਾਹਮਣੇ। ਮੇਰਾ ਨਾਮ ਅਜੀਤ ਸਿੰਘ OKOK ਲੁਧਿਆਣਾ ਸਿਟੀ ਤੋਂ ਜੀ। ਮੈਂ ਜੀ ਕਹਿਣਾ ਚਾਹਾਂਗਾ ਜੀ, ਮੈਂ ਅੱਜ ਇਹ ਕਹਿਣਾ ਚਾਹਾਂਗਾ ਕਿ ਆਪਣੇ ਬਿੱਟੂ ਸਾਹਿਬ ਨੇ ਸਭ ਤੋਂ ਵੱਡੀ ਗਲਤੀ ਕੀਤੀ ਹੈ, ਆਪਣੀ ਪਾਰਟੀ ਮਾਂ ਬੋਲੀ ਪਾਰਟੀ ਛੱਡ ਕੇ BJP 'ਚ ਜਾ ਕੇ, ਜਦਕਿ 13 ਸੀਟਾਂ ਦੇ ਵਿੱਚੋਂ 1 ਵੀ ਸੀਟ BJP ਦੀ ਨਹੀਂ ਆਉਂਦੀ ਨਜ਼ਰ ਆ ਰਹੀ। ਕਾਂਗਰਸ ਬਹੁਤ ਹੀ ਅੱਛੀ ਲੀਡ ਲੈ ਰਹੀ ਹੈ, ਰਾਜਾ ਬੜਿੰਗ ਜੀ ਪ੍ਰਧਾਨ ਹੋਣ ਦੇ ਨਾਤੇ ਪੂਰੇ ਮਤਲਬ ਕਿ ਪ੍ਰਧਾਨ ਹੋਣ ਦੇ ਨਾਤੇ 7 ਸੀਟਾਂ ਲੈ ਕੇ ਜਾ ਰਹੇ ਨੇ। ਪੰਜਾਬ ਦੀ ਬੱਲੇ ਬੱਲੇ ਹੋ ਰਹੀ ਹੈ, ਜਿਸ ਕਰਕੇ ਇੱਕੋ ਚੀਜ਼ ਕੀਤੀ ਜਾ ਰਹੀ ਹੈ ਕਿ ਰਾਜਾ ਬੜਿੰਗ ਸਭ ਤੋਂ ਵਧੀਆ ਯੋਧਾ ਹੈ, ਉਹਨੂੰ ਪਾਰਟੀ ਵਧੀਆ ਤੋਂ ਵਧੀਆ ਚੀਜ਼ ਦੇ ਕੇ ਸਨਮਾਨਿਤ ਕਰੇਗੀ ਅਤੇ ਪੰਜਾਬ ਵਾਸਤੇ ਉਹ ਬਿਹਤਰ ਸੋਚ ਰਹੇ ਨੇ। ਇਹ ਸਹਿਰਾ ਜੀ ਰਾਜਾ ਬੜਿੰਗ ਦੇ ਸਜਦਾ, ਸੰਜੇ ਤਲਵਾੜੀ ਦੇ ਸਜਦਾ, ਆਸ਼ੂ ਜੀ ਦੇ ਸਜਦਾ, ਕਿਉਂਕਿ ਜਿੰਨੇ ਵੀ ਯੁਵਾ ਨੇਤਾ ਹੈ ਇਹ ਚਾਹੇ ਜੇਲ੍ਹਾਂ 'ਚ ਚਲੇ ਜਾਣ, ਹਾਰ ਮੰਨਣ ਵਾਲਿਆਂ 'ਚੋਂ ਨਹੀਂ ਹੈ। ਲਗਾਤਾਰ ਚੱਲਦੇ ਰਹਿਣਗੇ, ਕੰਮ ਜ਼ੋਰਾਂ ਸ਼ੋਰਾਂ ਨਾਲ ਹੋਏਗਾ। ਅਤੇ ਸਭ ਤੋਂ ਵੱਡੀ ਗੱਲ ਹੈ ਚੰਨੀ ਭਾਅ ਜੀ,
ਜਿਹੜੇ ਲੋਕ ਕਹਿੰਦੇ ਸੀ ਕਿ ਚੰਨੀ ਭਾਅ ਜੀ ਮੰਜੀ ਵੀ ਬੁਣ ਲੈਂਦੇ ਆ, ਹਰ ਚੀਜ਼ ਕਰ ਲੈਂਦੇ ਆ, ਚੰਨੀ ਜੀ ਨੇ ਇਹ ਸਾਬਤ ਕਰਤਾ ਕਿ ਮੈਂ ਹਰ ਬੰਦੇ ਨਾਲ ਖੜਾ ਵਾਂ ਅਤੇ ਸਭ ਤੋਂ ਵਧੀਆ ਲੀਡ ਧੋ ਕੇ ਜਾ ਰਿਹਾ।